मेरे सज्जनों, बेलियो ते बजुर्गो, मैं हाँ लोक दास्तान लिखारी शायर नज़ीर सुल्तानी ते साडी अज दी दास्तान दा नां है अन्ने दा इश्क। पंजाब दे एक छोटे जे पिंड ददुल्ले ਚੱਕ ਵਿੱਚ एक लड़का ਰਹਿੰਦਾ ਸੀ ਜਿਹਦਾ ਨਾਂ ਦੀ ਮਾਂ ਸੀ। ਉਹ ਜੰਮਦੇ ਹੀ ਅੰਨਾ ਨਹੀਂ ਸੀ, ਉਹਨੂੰ ਇੱਕ ਹਾਦਸੇ ਨੇ ਅੰਨਾ ਕਰ ਦਿੱਤਾ ਸੀ। ਇਸ ਤੋਂ ਪਹਿਲਾਂ ਜਦੋਂ ਨੇ ਜਵਾਨੀ ਦੀ ਪੌੜੀ ਤੇ ਪੈਰ ਰੱਖਿਆ ਤੇ ਉਹਨੂੰ ਇੱਕ ਕੁੜੀ ਨਾਲ ਪਿਆਰ ਹੋ ਗਿਆ ਜਿਹਦਾ ਨਾਂ ਛੰਨੋ ਸੀ। ਛੰਨੋ ਇੱਕ ਖੂਬਸੂਰਤ ਕੁੜੀ ਸੀ ਜਿਹਦਾ ਨੱਕ ਤਲਵਾਰ ਵਰਗਾ, ਅੱਖਾਂ ਹਰਨੀ ਵਰਗੀਆਂ, ਤੋਰ ਮੋਹਰਾਂ ਵਰਗੀ ਤੇ ਨਖਰਾ ਕਮਾਲ ਸੀ। ਦੀ ਮਾਂ ਇੱਕ ਮਜ਼ਦੂਰ ਦਾ ਇੱਕੋ ਇੱਕ ਪੁੱਤਰ ਸੀ। ਉਹਦੀ ਮਾਂ ਦੀ ਦੁਨੀਆ ਦੀ ਮੇ ਨਾਲ ਵਸਦੀ ਸੀ। ਛੰਨੋ ਸ਼ਹਿਰੋਂ ਆਈ ਸੀ, ਉਹ ਇੱਕ ਉਸਤਾਦ ਦੀ ਕੁੜੀ ਸੀ। ਉਹਦਾ ਦਿਲ ਨਰਮ ਤੇ ਲਹਿਜਾ ਮਿੱਠਾ ਸੀ। ਉਹ ਪਿੰਡ ਦੀਆਂ ਬੱਚੀਆਂ ਨੂੰ ਪੜ੍ਹਾਉਣ ਆਈ ਸੀ। ਦੀ ਮਾਂ ਕਦੀ ਕਦੀ ਆਪਣੇ ਕੱਚੇ ਘਰ ਦੇ ਬਾਹਰ ਬਹਿ ਕੇ ਬਾਂਸਰੀ ਵਜਾਉਂਦਾ ਸੀ। ਉਹ ਪੜ੍ਹਿਆ ਲਿਖਿਆ ਤੇ ਹੈ ਸੀ, ਉੱਤੋਂ ਸੋਹਣਾ ਗੱਭਰੂ ਵੀ ਸੀ। ਪਿੰਡ ਦਾ ਸਕੂਲ ਉਹਦੇ ਘਰ ਦੇ ਨਾਲ ਸੀ। ਛੰਨੋ ਜਦੋਂ ਬੱਚੀਆਂ ਨੂੰ ਪੜ੍ਹਾ ਰਹੀ ਹੁੰਦੀ ਤੇ ਉਹਦੇ ਕੰਨਾਂ ਵਿੱਚ ਬਾਂਸਰੀ ਦੇ ਸੁਰ ਰਸ ਘੋਲਦੇ। ਉਹ ਛੇਤੀ ਨਾਲ ਬਾਹਰ ਆ ਕੇ ਦੀ ਮੈਨੂੰ ਬਾਂਸਰੀ ਵਜਾਉਂਦਾ ਵੇਖਦੀ ਤੇ ਕਈ ਚਿਰ ਸਕੂਲ ਦੇ ਬੂਹੇ ਨਾਲ ਲੱਗ ਕੇ ਖਲੋਤੀ ਰਹਿੰਦੀ। ਅੰਦਰੋਂ ਦੀ ਮੈਨੂੰ ਪਿਆਰ ਕਰਨ ਲੱਗ ਪਈ ਸੀ। ਵਕਤ ਲੰਘਦਾ ਗਿਆ, ਬਾਂਸਰੀ ਦੇ ਸੁਰ ਛੰਨੋ ਦੇ ਦਿਲ ਵਿੱਚ ਉਤਰਦੇ ਗਏ। ਇੱਕ ਦਿਨ ਛੰਨੋ ਦੀਮੇ ਦੇ ਕੋਲ ਆ ਕੇ ਬਹਿ ਗਈ, ਕਹਿਣ ਲੱਗੀ ਤੇਰੀ ਬਾਂਸਰੀ ਦੇ ਸੁਰ ਮੈਨੂੰ ਤੇਰੇ ਵੱਲ ਖਿੱਚ ਲਿਆਉਂਦੇ ਨੇ। ਉਹਨਾਂ ਦੀ ਇਹ ਮੁਲਾਕਾਤ ਪਿਆਰ ਵਿੱਚ ਬਦਲ ਗਈ। ਫਿਰ ਇੱਕ ਦਿਨ ਦੀਮਾ ਸ਼ਹਿਰ ਗਿਆ ਤੇ ਐਕਸੀਡੈਂਟ ਦੀ ਵਜ੍ਹਾ ਤੋਂ ਉਹਦੀਆਂ ਅੱਖਾਂ ਦੀ ਰੌਸ਼ਨੀ ਚਲੀ ਗਈ। ਛੰਨੋ ਬੜਾ ਰੋਈ। ਉਹ ਦੀਵੇ ਦੀ ਮੰਜੀ ਕੋਲ ਆ ਕੇ ਬਹਿ ਗਈ। ਮਾਂ ਕਹਿਣ ਲੱਗਾ ਛੰਨੋ ਤੂੰ ਹੁਣ ਚੱਲੀ ਜਾ, ਮੈਂ ਅੰਨਾ ਤੇਰਾ ਸਾਥ ਨਹੀਂ ਨਿਭਾ ਸਕਦਾ। ਛੰਨੋ ਦਾ ਹੱਥ ਫੜ ਕੇ ਕਹਿਣ ਲੱਗੀ ਨੀ ਦੀਵੇ ਮੈਂ ਤੇਰੇ ਨਾਲ ਪਿਆਰ ਕੀਤਾ ਏ, ਤੈਨੂੰ ਮੈਂ ਤੋਂ ਨਿਭਾਵਾਂਗੀ। ਪਰ ਦੁਨੀਆ ਕਦੋਂ ਮੁਹੱਬਤ ਨੂੰ ਆਸਾਨੀ ਨਾਲ ਕਬੂਲ ਕਰਦੀ ਏ। ਮੇਰੇ ਸੱਜਣੋ, ਇਹ ਦਾਸਤਾਨ ਤੁਹਾਨੂੰ ਗਾ ਕੇ ਸੁਣਾ ਰਹੇ ਨੇ ਲੋਕ ਦਾਸਤਾਨਾਂ ਦੇ ਬਾਦਸ਼ਾਹ ਸਾਦਿਕ ਪੱਟੀ ਬਾਗ ਮੋਰਵਾੜੇ ਤੇ ਲਿਖਦੇ ਨੇ ਸ਼ਾਇਰ ਨਜ਼ੀਰ ਸੁਲਤਾਨੀ। ਲੋਕਾਂ ਨੂੰ ਜੀ ਇਸ਼ਕ ਛੰਨੋ ਦਾ ਰਸ ਕਦੀ ਨਾ ਆਇਆ। ਤੂੰ ਐ ਇੱਕ ਉਸਤਾਦ ਦੀ ਬੇਟੀ ਲੋਕਾਂ ਆਖ ਸੁਣਾਇਆ। ਅੰਨੇ ਦੇ ਨਾਲ ਪਿਆਰ ਤੂੰ ਕਰਦੀ ਤੇਰਾ ਸਿਰ ਚੱਕਰਾਇਆ। ਨਾਲੇ ਤੇਰੀ ਯਾਦ ਦਾ ਉਹ ਨਹੀਂ ਵੀ ਮਾਂ
ਤਾਂ ਉਹਨੂੰ ਦੱਸਿਆ ਸਾਰਾ ਜੋ ਹੋਇਆ ਜੋ ਕੀਤਾ। ਮੇਰੇ ਸੱਜਣੋ, ਅਗਲੇ ਦਿਨ ਦੀਮਾ ਪਿੰਡ ਛੱਡ ਕੇ ਕਿਧਰੇ ਚਲਾ ਗਿਆ, ਪਰ ਬਾਂਸਰੀ ਪਿੱਛੇ ਛੱਡ ਗਿਆ ਜਿਹਦੇ ਉੱਤੇ ਲਿਖਿਆ ਸੀ, ਤੂੰ ਮੇਰਾ ਚਾਨਣ ਏ ਤੇ ਮੈਂ ਚਾਨਣ ਨੂੰ ਹਨੇਰੇ ਵਿੱਚ ਕੈਦ ਨਹੀਂ ਕਰ ਸਕਦਾ। ਪਿੰਡ ਵਾਲਿਆਂ ਨੇ ਉਹਨੂੰ ਬੜਾ ਲੱਭਿਆ, ਪਰ ਉਹ ਨਾ ਲੱਭਾ, ਉਹ ਅੰਨਾ ਸੀ। ਪਰ ਛੰਨੋ ਦਾ ਇਸ਼ਕ ਉਹਦੇ ਲਈ ਚਾਨਣ ਬਣ ਗਿਆ ਸੀ। ਉਹ ਜੰਗਲਾਂ ਵੱਲ ਚਲਾ ਗਿਆ ਸੀ। ਕਹਿੰਦੇ ਨੇ ਇਸ਼ਕ ਤਨਹਾਈ ਮੰਗਦਾ ਏ, ਜਿਹਦੀਆਂ ਰਾਹਾਂ ਵਿੱਚ ਹਨੇਰਾ ਤੇ ਹੈ, ਪਰ ਉਹ ਦਿਲ ਵਿੱਚ ਚਾਨਣ ਕਰ ਦਿੰਦਾ ਏ। ਸਾਦਿਕ ਪੱਟੀ ਗਾ ਕੇ ਸੁਣਾ ਰਿਹਾ ਏ। ਜੰਗਲਾਂ ਦੇ ਵਿੱਚ ਤੁਰਿਆ ਫਿਰਦਾ ਹੋਇਆ ਹਾਲ ਫਕੀਰਾ, ਤਨ ਵੀ ਸੁੱਕ ਸੁੱਕ ਤੀਲਾ ਹੋਇਆ, ਕੱਪੜੇ ਹੋਏ ਲੀਰਾ। ਚਿੱਟੀ ਲੰਮੀ ਦਾੜੀ ਹੋ ਗਈ ਦਰਵੇਸ਼ਾਂ ਦਾ ਬਾਣਾ, ਇਸ਼ਕ ਨੇ ਦੱਸੇ ਰਾਜੀ ਉਹਨੂੰ ਹੁਣ ਕਿੱਧਰ ਨੂੰ ਜਾਣਾ। ਛੰਨੋ ਟੁਰ ਗਈ ਪਿਓ ਆਪਣੇ ਨਾਲ ਸ਼ਾਦੀ ਉਸ ਜਾ ਕੀਤੀ, ਕੀ ਦੱਸਾਂ ਸੁਲਤਾਨੀ ਇੱਥੇ ਕੀ ਉਹਦੇ ਨਾਲ ਬੀਤੀ। ਰੋਂਦੀ ਰੋਂਦੀ ਡੋਲੀ ਚੜ ਗਈ ਯਾਰ ਦੀ ਯਾਦ ਨਾ ਭੁੱਲੀ, ਦਿਲ ਉਹਦੇ ਵਿੱਚ ਸਾਦਿਕ ਪੱਟੀ ਇੱਕ ਹਨੇਰੀ ਝੁੱਲੀ। ਰੋਜ਼ ਉਹ ਬਹਿ ਕੇ ਰਾਵਾਂ ਤੱਕਦੀ ਯਾਰ ਨਜ਼ਰ ਨਾ ਆਉਂਦਾ, ਕਿਧਰੇ ਉਹਦੀ ਆਵਾਜ਼ ਨਾ ਆਉਂਦੀ, ਨਾ ਉਹ ਵੰਜਲੀ ਵਜਾਉਂਦਾ। ਕਈ ਮਹੀਨੇ ਸਾਲ ਜੀ ਗੁਜ਼ਰੇ ਉਹ ਨਾ ਮੁੜ ਕੇ ਆਇਆ, ਰੋਂਦੀ ਛੰਨੋ ਕੱਲੀ ਬਹਿ ਕੇ ਯਾਰ ਵਿਛੋੜਾ ਪਾਇਆ। ਸੋਚਾਂ ਦੇ ਵਿੱਚ ਬੁੱਢੜੀ ਹੋਈ, ਵਾਲ ਵੀ ਹੋ ਗਏ ਚਿੱਟੇ, ਨਾ ਜੀ ਦੀ ਮਾਂ ਨਜ਼ਰੀ ਆਵੇ, ਦਿਲ ਦਾ ਰੋਗ ਨਾ ਮਿਟੇ। ਇੱਕ ਵਾਰੀ ਦਰਵੇਸ਼ ਜੀ ਆਇਆ, ਵੰਜਲੀ ਉਸ ਵਜਾਈ। ਵੰਜਲੀ ਦੀ ਆਵਾਜ਼ ਨੂੰ ਸੁਣ ਕੇ ਛੰਨੋ ਨਸੀ ਆਈ। ਮੇਰੇ ਸੱਜਣੋ, ਛੰਨੋ ਇੱਕ ਦਿਨ ਸ਼ਹਿਰ ਦੀ ਇੱਕ ਦਰਗਾਹ ਤੇ ਗਈ, ਜਿੱਥੇ ਇੱਕ ਬਜ਼ੁਰਗ ਬੈਠਾ ਵੰਜਲੀ ਵਜਾ ਰਿਹਾ ਸੀ। ਜਦੋਂ ਛੰਨੋ ਵੰਜਲੀ ਦੀ ਆਵਾਜ਼ ਸੁਣ ਕੇ ਉਹਦੇ ਕੋਲ ਗਈ ਤੇ ਉਹਦੀ ਮਾਂ ਸੀ। ਛੰਨੋ ਨੇ ਪਛਾਣ ਲਿਆ, ਕਹਿਣ ਲੱਗੀ ਤੂੰ ਦੀ ਮਾਂ ਏ। ਦੀਮੇ ਨੇ ਵੀ ਛੰਨੋ ਦੀ ਆਵਾਜ਼ ਪਛਾਣ ਲਈ ਸੀ, ਕਹਿਣ ਲੱਗਾ ਤੂੰ ਛੰਨੋ ਏ। ਦੋਵਾਂ ਨੂੰ ਹਿਜਰ ਵਿਛੋੜੇ ਨੇ ਇੱਕ ਦੂਜੇ ਕੋਲੋਂ ਦੂਰ ਕਰ ਦਿੱਤਾ ਸੀ, ਪਰ ਅੱਜ ਵੀ ਉਹ ਇੱਕ ਦੂਜੇ ਦੇ ਦਿਲ ਵਿੱਚ ਵਸਦੇ ਸਨ। ਇਸ ਤੋਂ ਅੱਗੇ ਗਾ ਕੇ ਸੁਣਾ ਰਹੇ ਨੇ ਸਾਦਿਕ ਪੱਟੀ। ਮਿਲੇ ਉਹ ਜਦ ਜੀ ਦੋਵੇਂ ਉੱਠੇ, ਦਿਲ ਨੇ ਭਰੀਆਂ ਹਾਵਾਂ, ਸੁਰ ਮੇਰੇ ਤੇ ਤੂੰ ਸੀ ਲੈ ਗਈ ਵੰਜਲੀ ਕਿੰਜ ਵਜਾਵਾਂ। ਤਰਸੀ ਜੰਡ ਕਰੀੜ ਜੀ ਹੋਇਆ, ਸੁੱਕੀਆਂ ਹੋਈਆਂ ਗਾਵਾਂ, ਅੰਨਿਆਂ ਨੂੰ ਵੀ ਸਾਂਭਦਿਆਂ ਨੇ ਜਿਉਂਦੀਆਂ ਹੋਣ ਜੇ ਮਾਵਾਂ। ਲੂਰਿਆ ਲਿੰਗੜਾ ਪੁੱਤਰ ਹੋਵੇ, ਬਾਹਰ ਨਹੀਂ ਸੁੱਟਦੀ ਮਾਂ, ਐਸੇ ਕੋ ਜੀ ਲੋਕੀ ਕਹਿੰਦੇ ਮਾਨ ਜੰਨਤ ਦੀ ਛਾਂ। ਪਿੱਛੋਂ ਮਰ ਗਏ ਮਾਪੇ ਉਹਦੇ ਆ ਦਰਬਾਰ ਜੀ ਮੱਲਿਆ, ਛੱਡ ਕੇ ਸਾਰੀ ਦੁਨੀਆਦਾਰੀ ਸੰਗ ਫਕੀਰਾ ਰਲਿਆ। ਕੰਬਦੇ ਹੱਥ ਨਾਲ ਬਾਂਸਰੀ ਫੜ ਕੇ ਛੰਨੋ ਵੇਖਦੀ ਉਹਨੂੰ, ਕਦੀ ਜਵਾਨੀ ਦੇ ਵਿੱਚ ਬਹਿ ਕੇ ਸੁਣਦੀ ਸੀ ਕਦੀ ਜੀ ਨੂੰ। ਵੇਖਿਆ ਛੰਨੋ ਦੂਜੇ ਪਾਸੇ ਦੀ ਮਾਂ ਗਾਇਬ ਜੀ ਹੋਇਆ, ਬਾਂਸਰੀ ਉਹਦੇ ਹੱਥ ਵਿੱਚ ਰਹਿ ਗਈ, ਸੁਰ ਕਿਸੇ ਨਾ ਛੂਇਆ। ਛੰਨੋ ਨੇ ਸਾਰੀ ਜ਼ਿੰਦਗੀ ਯਾਰੋਂ ਬਾਂਸਰੀ ਸਾਂਭ ਕੇ ਰੱਖੀ, ਕਰਦੀ ਉਹਨੂੰ ਸਾਫ਼ ਰੋਜ਼ਾਨਾ, ਬਹਿਣ ਨਾ ਦਿੰਦੀ ਮੱਖੀ। ਮੇਰੇ ਪਿਆਰ ਦੀ ਇਹ ਨਿਸ਼ਾਨੀ ਛੱਡ ਕੇ ਤੁਰ ਗਿਆ ਯਾਰ, ਭਾਵੇਂ ਮਿਲ ਨਾ ਸਕੇ ਦੋਵੇਂ, ਇਸ਼ਕ ਲੱਗਾ ਨਾ ਪਾਰ। ਮੇਰੇ ਸੱਜਣੋ, ਬੇਲਿਓ ਤੇ ਬਜ਼ੁਰਗੋ, ਛੰਨੋ ਨੇ ਉਹ ਬਾਂਸਰੀ ਮਰਦੇ ਦਾਂ ਤੱਕ ਸੀਨੇ ਨਾਲ ਲਾ ਕੇ ਰੱਖੀ। ਇਸ਼ਕ ਦੇ ਹਿਜਰ ਦੋਵੇਂ
ਇਕੱਠੇ ਰਹਿੰਦੇ ਨੇ। ਇਹ ਜਿਸਮਾਂ ਦਾ ਨਹੀਂ ਰੂਹਾਂ ਦਾ ਵਿਲਾਪ ਕਰਾਉਂਦੇ ਨੇ। ਉਹ ਰੂਹਾਂ ਦੁਨੀਆ ਦੇ ਇਕੱਠੀਆਂ ਨਾ ਹੋ ਸਕੀਆਂ, ਮਰ ਕੇ ਇਕੱਠੀਆਂ ਹੋ ਗਈਆਂ। ਉੱਥੇ ਨਾ ਦੁਨੀਆ ਦੇ ਤਾਨੇ ਹੁੰਦੇ ਨੇ ਤੇ ਨਾ ਹੀ ਜਾਤ ਪਾਤ ਦਾ ਝਗੜਾ। ਮੇਰੇ ਸੱਜਣੋ, ਇਹ ਸੀ ਸਾਡੀ ਅੱਜ ਦੀ ਦਾਸਤਾਨ ਤੇ ਇਹਦੇ ਨਾਲ ਹੀ ਸ਼ਾਇਰ ਨਜ਼ੀਰ ਸੁਲਤਾਨੀ ਤੇ ਲੋਕਦਾਸ।